जे इन्ना ही दम है ते इन्ना ही भरोसा है लोगों के उत्ते फिर छड़ मजीठा ते आ कल कल्ला लड़ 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 है दम ये गंद पाउण आए है ये ओ चोर ने जिहड़े क्वालसा च आए सी खरबापति बने फिरदे आ जिन्हां ने करोड़ करोड़ की जमीन लैके सरकार नूं अगले दिन तीन तीन करोड़ की बेची। नवजोत सिंह सिद्धू ने कदे जमीर और ईमान नहीं बेचिया, इन्होंने चिट्टे दियां पुड़ियां बेचिया, सारा स्टेट मारिया इन्होंने, BRTC मार के 6000 बसां बनाईया इन्होंने, सारे पंजाब दे होटल मार के 5-star होटल पाए इन्होंने। इन्हां दी चाल सी, फिर यही बंदे ने कहा सर्टिफिकेट गया डड्डू पा के मुंह सर्टिफिकेट ले लो। 17 साल एक परचा पाया हो सारे अमृतसर च, सारे पंजाब च, ते राजनीति छड्डन नूं तैयार है नवजोत सिंह। ड्राइवरी करदा मेरी कॉलेज ते आके हरी टुटी कॉलेज नहीं मैं यार च नहीं जाना, ते मेरी लैंड क्रूज़र हुए भाई मैं जाता ते ये दसन भी इन्हां दे प्लाट विकदे सी, ये कित्थों आ गईआं रेंज रोवरां, ये कित्थों आ गए प्लाट, ये कित्थों आ गईआं पार्किंग लॉटां, ते ये करोड़ करोड़ की जमीन इन्हां ने 3-3 करोड़ नूं बेची कि नहीं बेची कि अज 40 साल हो गए मेरे माँ प्यो नूं मरे, ये मेरी मां नूं कबरां चों कढ लिया सियासत करन नूं थू है। मैं कहना नवजोत सिंह सिद्धू कदे इन्ना नहीं सी गिरिया, ते ना ही नवजोत सिंह सिद्धू अपनी मां नूं इस किचड़ च सिटूगा। गन्ने तो गंढेरी मिठी, गुड़ तो मिठा राला, भाई तो भतीजा प्यारा, सब तो प्यारा साला साला साला, इहनूं साले होण दा फायदा मिलिया, ये साले हार है, ये साला है सुखबीर दा। सोजा नहीं तो सिद्धू आ जाएगा, मैनू एक ने दसिया सुखा ओहदे नाल टेबल ते बैठा। सत्य प्रताड़ित हो जाता है लेकिन पराजित नहीं हुआ, और ये आदि अनंत काल से इसी तरह सत्य के मार्ग पे चलने वाले जितना बड़ा इम्तिहान होता है उतना बड़ा रिवॉर्ड होता है। मेरी जिंदगी संघर्ष को गहना बना के सत्य का मार्ग धारण करने की है, नैतिकता का मार्ग धारण करने की है। इल्जाम बहुत है लेकिन काली कोठड़ी में भी कोयले की अगर नवजोत सिद्धू गया तो सफेद चादर से बाहर निकला। शहरी कहते हैं शहर च गंद नहीं पैन देना, तो शहर च बदमाशी नहीं चलन देनी, जे चलन दिती होंगी इन्हों का शहर च कोई वजूद हों। इस करके जड़े लोग खुद मुलजिम ने कैमरा गिरा पीछे कर दर दर दिया ठोकर खान डे सिद्धू नू सवाल करने की औकात कितों रख दे। 17 साल नवजोत सिंह सिद्धू का राजनीतिक जीवन रहा, दुनिया के सामने है, कोई प्रमाण देने की लोड़ है? सिद्धू ने शहर दे विच परचे नहीं कराए, लोग कुटे नहीं, पंजाब लुटिया नहीं, इन्हां नूं पुछ के देखो कि वो चोर ने जिहड़े क्वालसा च आए सी खरबापति बने फिरदे आ।
जिन्होंने करोड़ करोड़ की जमीन लैके सरकार नूं अगले दिन 3-3 करोड़ की बेची। नवजोत सिंह सिद्धू ने कदे जमीर और ईमान नहीं बेचिया, इन्होंने चिट्टे दियां पुड़ियां बेचिया, जवानी तबाह करती, अज भी बेल लभदे आ। लोकतंत्र ठंडा तंत्र बनाना नहीं चाहता शहर, ये शहर का भरोसा कांग्रेस ते सी है और रहेगा। मैं गरंटी देना सॉलिड सॉलिड अमन मान दी। भुल गए लोग कि इंस्पैक्टर आपकी कुड़ी दी आबरू बचाउन आया सी, गोली मार के उहदे छाती दे उत्ते नचे सी। बीजेपी दे प्रचारक मरवाए इन्होंने, सारा स्टेट मारिया इन्होंने, PRTC मार के 6000 बसा बनाई इन्होंने, सारे पंजाब दे होटल मार के 5-star होटल पाए इन्होंने, लानत पत्र तक इन्हां दे उत्ते लिखे गए। बादल दे मूंह ते जुत्ती वजी 90 साल की उम्र च, गोहा लैके पिंडां दे बाहर खड़े लोग, कंधां भन के भजे, ते जड़े पंथ के नाम के उत्ते भरमा के राज करते रहे 40 साल, पंथ खड़ोता सी उन्होंने अगे, कोई होर बंदा नहीं खड़ोता सी, ये भरमाते रहे। तो मेरे ते कड़ा इन्होंने पहली बार इल्जाम लाया, कि पहली बार होया है? ना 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 ना, 2007 के कैप्टन अमरिंदर सिंह ने मेरे ते केस पवाया, मैं सरेंडर किया, एक दिन जेल गया, 1 लाख बंदा सी पटियाले की जेल के बाहर, 2 साल मैं उत्ते गया नहीं, उदू बाद 90,000 वोटा दे आके जितया। कोर्ट ने पहली बार सेंटेंस स्टे की, मॉरल अथॉरिटी दे के मैं इतने भेजा। दूजी बार इन्होंने आपकी नूह नू जी दूजी बार बनती सी MP, तो सिद्धू चौथी बार बनता सी, उन्हूं मंत्री बनाने की खातर नवजोत सिंह सिद्धू नू ऐसे धर्म संकट च पाया और क्या कुरुक्षेत्रों लड़ इन्हों की चाल सी। फिर यही बंदे ने कहा सर्टिफिकेट गया डड्डू पा के मुंह, सर्टिफिकेट ले लो, तो मिले ना सर्टिफिकेट 1.5 लाख के ठोके जेतरी साहब। हिंदुस्तान च सिर्फ कल ही इसे थान से हार सकता है, दो मंत्री उस बाद ठुके 15% वोट कटी, जिथे 16 आंदी होंगी 23 चो, 19 आंदी होंगी असी 23 चो, उत्थे 2 आई हैं। ये प्रमाण है जड़ा ने लोगों ने दिता। सिद्धू ने ना धर्म छड़िया, ना MP लड़िया, तो ना अमृतसर छड़िया। जे इन्ना ही दम है तो इन्ना ही भरोसा है लोगों के उत्ते, फिर छड़ मजीठा तो आ कल कला लड़, कली सीट तो लड़ना लड़ लड़ है दम। ये गंद पाउण आए है, ये 100 मण दुध दे विच ते खट्टा पा के पाड़ सकते हैं, लेकिन क्षीर सागर का जड़ा दुध है ना नारायण का, वो धर्म का युद्ध है, वो नहीं किसी नींबू नूबू ने फटना, वो धर्म है। यथा धर्म तथा विजया, जिथे धर्म हुंदा उत्थे जित हुंदी है। इहदे विच इन्होंने साजिशां रचियां, नवजोत सिंह सिद्धू कुरुक्षेत्र नहीं ऐतकी केरला दे विच नहीं रचियां। फिर एडवोकेट जनरल जाके इहदा चाचा, इहदे चाचे नहीं भेजिया, इहदा चाचा मैं तो रात नूं 12:30-1 बजे उठ खड़ा सिद्धू सिद्धू, उहनूं इही डर लग्गिया रहिंदा वी मैं कितें पटियाले उहनां नाल लड़ां, हैं कबर च लत्तां लड़ोंगे रस्सी जल गई पर बाल नहीं गए, हैं आंदा ही दरवाजे बंद कर दूं, इह जिहा बंद होया मुड़ के खुल्लिया ही नहीं, धुप्प ही उड़ गए, हैं। इस करके इहनां लोकां ने की शहर का विकास करना सिवाए परचे पाउण दे, लोगों नूं डराउण दे, लोगों नूं धमकाउण दे, इन्हां कुछ कीता शहर च अज तक? अज तक
ਤੇ ਨਵਜੋਤ ਸਿੰਘ ਸਿੱਧੂ ਨੇ 17 ਸਾਲ ਦੇ ਰਾਜਨੀਤਿਕ ਜੀਵਨ ਦੇ ਵਿੱਚ 17 ਸਾਲ ਇੱਕ ਪਰਚਾ ਪਵਾਇਆ ਹੋਵੇ ਸਾਰੇ ਅੰਮ੍ਰਿਤਸਰ 'ਚ ਸਾਰੇ ਪੰਜਾਬ 'ਚ ਤੇ ਰਾਜਨੀਤੀ ਛੱਡਣ ਨੂੰ ਤਿਆਰ ਹੈ ਨਵਜੋਤ ਸਿੰਘ ਸਿੱਧੂ ਅੱਛਾ ਤੇ ਚਿੱਟਾ ਮੈਂ ਵੇਚਦਾ ਸੀ ਤੇ ਸੱਤੇ ਪਿੰਦੀ ਨਾਲ ਜੱਫੀ ਮੈਂ ਪਾਉਂਦਾ ਸੀ ਹੈ ਤੇ ਜਿਹੜਾ ਭੋਲਾ ਸੀ ਉਹ ਮੇਰਾ ਬੰਦਾ ਸੀ ਇਹ ਝੂਠੇ ਲੋਕ ਨਕਾਬਪੋਸ਼ ਲੋਕ ਡਰਾਈਵਰੀ ਕਰਦਾ ਮੇਰੀ ਕਾਲਜ 'ਚ ਆ ਕੇ ਹਰੀ ਟੁੱਟੀ ਕਾਲਜ ਨਹੀਂ ਮੈਂ ਯਾਰ ਇਹ 'ਚ ਨਹੀਂ ਚੜ੍ਹਨਾ ਤੇ ਮੇਰੀ ਲੈਂਡ ਕਰੇ ਭਾਜੀ ਮੈਂ ਕੱਢਾਂ ਭਾਜੀ ਮੈਂ ਕੱਢਾਂ ਸੂਪ ਬਣਾਉਂਦਾ ਨਾ ਮੇਰੀ ਇਹ ਦੋ ਟਕੇ ਦਾ ਬੰਦਾ ਹੈਂ ਯੂਪੀਓ ਭੱਜ ਕੇ ਇੱਥੇ ਆ ਗਿਆ ਇਹ ਸਿੱਧੂ ਨੂੰ ਦੱਸੂ ਰਾਜਨੀਤੀ ਕੀ ਹੈ ਜਾਓ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ ਪਰ ਤੇਰੇ ਵਰਗੇ ਲਗਾੜਿਆਂ ਤੋਂ ਨਹੀਂ ਦੋ ਨੰਬਰ ਬੰਦਾ ਤੂੰ ਤੇਰੇ ਦੋ ਨੰਬਰ ਕੰਮ ਕੇਬਲ ਦੇ ਪੈਸੇ ਕੌਣ ਖਾਂਦਾ ਸੀ 10,000 ਕੀ ਦਾ ਬੰਦਾ ਹੋਏ ਤੂੰ ਦੱਸ ਕਦੇ ਕੋਈ ਰੋਡ ਮੈਪ ਦਿੱਤਾ ਕਦੇ ਪੰਜਾਬ ਨੂੰ ਕੱਢਣ ਦਾ ਏਜੰਡਾ ਦਿੱਤਾ ਜਿੱਥੇ 50 ਕਰੋੜ 57 ਕਰੋੜ ਰੁਪਈਆ ਤੇਲੰਗਾਨਾ ਇੱਕ ਹਫ਼ਤੇ 'ਚ ਕਮਾਉਂਦਾ ਤੁਸੀਂ 40-40 ਕਰੋੜ ਰੁਪਈਆ 10 ਸਾਲ ਸੈਂਡ ਦਾ ਦਿੰਦੇ ਰਹੇ ਐਸਟੀਐਫ ਦੀ ਰਿਪੋਰਟ 'ਚ ਆਇਆ ਸਿੱਧੂ ਤਾਂ ਉਦੋਂ ਵੀ ਪ੍ਰੈਸ ਕਾਨਫਰੰਸ ਕਰਦਾ ਇੱਥੇ ਤੋਂ ਡਰਿਆ ਕਰੇ ਹੋਏ ਹੈਂ ਤੂੰ ਹੈ ਕੀ ਹੋਏ 25 ਸਾਲ ਕ੍ਰਿਕਟ ਖੇਡੀ ਤੂੰ ਗੁੱਲੀ ਟੱਲਾ ਵੀ ਖੇਡਾ ਦੱਸ ਹੈਂ 20 ਸਾਲ ਟੈਲੀਵਿਜ਼ਨ ਦੇ ਉੱਤੇ ਮਸਲੈਸ ਮੀਡੀਅਮ ਉੱਥੇ ਰਾਜ ਕੀਤਾ 4 ਵਾਰ ਦੇ ਐਮਪੀ ਆ ਦੋ ਹੁਣ ਜਿੱਤ ਲੀਆਂ ਹੈਂ ਤੁਹਾਨੂੰ ਹਮੇਸ਼ਾ ਹੀ ਦਰਦ ਹੁੰਦੀ ਰਹੀ ਤੁਸੀਂ ਹਮੇਸ਼ਾ ਹੀ ਸਿੱਧੂ ਨੂੰ ਹਰਾਉਣ ਨੂੰ ਫਿਰਦੇ ਰਹੇ ਪਰ ਕੀ ਤੁਸੀਂ ਹਰਾਓਗੇ ਜਾਂ ਪੰਜਾਬ ਦੇ ਲੋਕ ਦੇਣਗੇ ਇਹੀ ਹੰਕਾਰ ਹੈ ਕਹਿੰਦੇ ਸਿੱਧੂ ਸਾਹਿਬ ਕੋ ਬਹੁਤ ਪੈਸੇ ਆਏ ਹੈ ਐਸੇ ਬਹੁਤ ਨੇ ਸਿੱਧੂ ਸਾਹਿਬ ਨਵਜੋਤ ਸਿੰਘ ਸਿੱਧੂ ਨਵਜੋਤ ਸਿੰਘ ਇੱਕ ਮਿੰਟ ਹੁਣ ਕਰ ਜਾ ਨਵਜੋਤ ਸਿੰਘ ਸਿੱਧੂ ਅੱਜ ਜਿੰਨੀ ਦੌਲਤ ਕਮਾਉਂਦਾ ਸੀ ਉਹਦੀ 5% ਵੀ ਨਹੀਂ ਕਮਾਉਂਦਾ 5% ਤੇ ਇਹ ਦੱਸਣ ਵੀ ਇਹਨਾਂ ਦੇ ਪਲਾਟ ਵਿਕਦੇ ਸੀ ਇਹ ਕਿੱਥੋਂ ਆ ਗਈਆਂ ਰੇਂਜ ਰੋਵਰਾਂ ਇਹ ਕਿੱਥੋਂ ਆ ਗਏ ਪਲਾਟ ਇਹ ਕਿੱਥੋਂ ਆ ਗਈਆਂ ਪਾਰਕਿੰਗ ਲੋਟਾਂ ਤੇ ਇਹ ਕਰੋੜ ਕਰੋੜ ਦੀ ਜ਼ਮੀਨ ਇਹਨਾਂ ਨੇ 3-3 ਕਰੋੜ ਨੂੰ ਵੇਚੀ ਕਿ ਨਹੀਂ ਵੇਚੀ ਚਿੱਟਾ ਵੇਚਿਆ ਕਿ ਨਹੀਂ ਵੇਚਿਆ ਸਿੱਧੂ ਸਾਹਿਬ ਉਹ ਕਹਿੰਦੇ ਕਿ ਜੇ ਮੇਰੀ ਭੈਣ ਵਾਲੇ ਚਿੱਟਾ ਵੇਚਿਆ ਹੋਵੇ ਖੈਰ ਨਾ ਯਾਰ ਦੂਜੀ ਗੱਲ ਕਹਿੰਦੀ ਪਰ ਬਾਦਲ ਦਾ ਬਿਆਨ ਹੈ ਕਿ ਜੇ ਮੇਰੇ ਭਰਾ ਨੇ ਚਿੱਟਾ ਵੇਚਿਆ ਹੋਵੇ ਤਾਂ ਕੱਖ ਨਾ ਲਵੇ ਮੈਂ ਕਹਿੰਦਾ ਰਹਿ ਨਹੀਂ ਗਿਆ ਕੱਖ 12 ਸੀਟਾਂ ਤੇ ਆ ਗਏ ਹੋਰ ਕਿਵੇਂ ਜਾਂਦਾ ਉਹਨਾਂ ਕੱਖ ਹੋਏ ਸਾਡੇ ਮਾਡਲ ਸਾਰੇ ਤੁਹਾਡੇ ਮਾਡਲ ਭੰਗੋੜਾ ਦੂਜੀ ਗੱਲ ਭੰਗੋੜਾ ਤਾਂ ਆਪ ਹੈ ਮਜੀਠੇ ਭੱਜ ਕੇ ਇੱਥੇ ਆ ਗਿਆ ਕਹਿੰਦੇ ਝੂਠਾ ਮਾਡਲ ਇਹ ਜੇ ਦਾਰੂ ਹੋਵੇ ਤੇ ਛੱਡ ਮਜੀਠਾ ਤੇ ਦੂਜੀ ਗੱਲ ਇੱਕ ਮਿੰਟ ਕਾਕਾ ਮੈਨੂੰ ਪਹਿਲਾਂ ਬੋਲ ਲੈਣ ਦੇ ਮੈਨੂੰ ਪਹਿਲਾਂ ਬੋਲ ਲੈਣ ਜੀ ਸਰ ਮੈਂ ਅੱਗੇ ਆਉਣਾ ਚਾਹੁੰਦਾ ਜੇ ਤੁਸੀਂ ਪੰਜਾਬ ਦਾ ਕੋਈ ਭਲਾ ਕੀਤਾ ਹੁੰਦਾ ਤੁਸੀਂ 14 ਸੀਟਾਂ ਤੇ ਆ ਜਾਂਦੇ ਹੈ ਪਹਿਲੀ ਵਾਰ ਐਮਐਲਏ ਬਣਿਆ ਤੇ ਮੰਤਰੀ ਬਣ ਗਿਆ ਬ੍ਰਹਮਪੁਰਾ ਸਾਹਿਬ ਆ ਜਿੰਨੇ ਨਾਲ ਖੜੇ ਅੱਜ ਬੋਨੀ ਦਾ ਐਫੀਡੈਵਿਟ ਹੈ ਇਹਦੇ ਡਰੱਗ ਮਾਮਲੇ 'ਚ ਦਿਆਂ ਪੇਸ਼ ਕਰਾਂ ਬੋਨੀ ਦਾ ਐਫੀਡੈਵਿਟ ਇਹ ਭੱਜਦੇ ਨੇ ਮੁੱਦਿਆਂ ਤੋਂ ਭਟਕਾਉਣ ਨੂੰ ਨਵਜੋਤ ਸਿੱਧੂ ਦੇ ਏਜੰਡੇ ਦੇ ਅੱਗੇ ਖੜ ਨਹੀਂ ਸਕਦੇ ਕਿਉਂਕਿ ਇਹ ਆਪ ਮਾਫੀਆ ਨੇ ਔਰ ਚੋਰ ਚੋਰ ਮੌਸੇਰੇ ਭਾਈ ਇਹ ਚੋਰ ਰਲ ਗਏ ਹੈ ਇਹ ਜਿੰਨੇ ਚੋਰ ਮਾਫੀਆ ਚਲਾਉਣ ਵਾਲੇ ਚੋਰ ਰੇਤਾ ਚੋਰ ਸ਼ਰਾਬ ਚੋਰ ਸ਼ਰਾਬ ਦੀ ਸਮਗਲਿੰਗ ਕਰਨ ਵਾਲੇ ਇਹ ਜਿੰਨੇ ਤਸਕਰੀ ਕਰਨ ਵਾਲੇ ਚਿੱਟਾ ਵੇਚਣ ਵਾਲੇ ਇਹ ਸਾਰੇ ਰਲ ਗਏ ਆ ਇਹਨਾਂ ਨੂੰ ਫਿਕਰ ਹੈ ਕਿਤੇ ਸਿੱਧੂ ਬਹਿ ਗਿਆ ਨਾ ਕੁਰਸੀ ਤੇ ਸਾਡੇ ਬਾਜ਼ਾਰ ਬੰਦ ਕਰ ਦੂ ਸਾਨੂੰ ਢਾ ਦੂ ਪਰ ਇਹਨਾਂ ਨੂੰ ਇਹ ਫਿਕਰ ਹੈ ਸਾਡੀ ਦੁਕਾਨਦਾਰੀ ਚੱਲਦੀ ਰਹੇ ਇਹ ਰਲੇ ਹੋਏ ਨੇ 75-25 ਖੇਡਦੇ ਆ ਸਾਰਿਆਂ ਨੂੰ ਪਤਾ 75-25 ਕੌਣ ਹੈ ਇਸ ਕਰਕੇ ਇਹ ਇਲੈਕਸ਼ਨ ਹਰਾਮ ਔਰ ਇਮਾਨਦਾਰ ਹੈ ਇਹਦੇ ਪੱਲੇ ਕੁੱਖ ਨਹੀਂ ਸਾਰੇ ਕਿਤੇ ਫਿਰੂ 2-2, 4-4 ਕਰੋੜ ਰੁਪਈਏ ਦੇ ਕੇ ਹਰਾਮ ਦੇ ਹਰਾਮ ਪੰਜਾਬ ਨੂੰ ਵੇਚ ਕੇ ਪੰਜਾਬ ਨੂੰ ਗਿਰਵੀ ਰੱਖ ਕੇ 3 ਲੱਖ ਕਰੋੜ ਰੁਪਈਏ ਦਾ ਜਿਹੜਾ ਕਰਜ਼ਾ ਇਹਨਾਂ ਦੀਆਂ ਜੇਬਾਂ 'ਚ ਗਿਆ ਉਹ ਉਹਨਾਂ ਹੀ ਪੈਸਾ ਇਹਨਾਂ ਦੀਆਂ ਜੇਬਾਂ 'ਚ ਗਿਆ ਉਹ ਪੈਸੇ ਲੈ ਕੇ ਆਇਆ ਹੁਣ ਸਿੱਧੂ ਨੂੰ ਹਰਾਉਣ ਨੂੰ ਉਹ ਪੰਜਾਬ ਕਿਵੇਂ ਜਿੱਤੂਗਾ ਕਿਸੇ ਨੇ ਦੱਸਿਆ ਕਿਸੇ ਨੇ ਔਰਤਾਂ ਦੇ ਲਈ
कोई रोड मैप दिता है चंडीगढ़ एक मिनट काका एक मिनट एस ए ए एक मिनट काका ये दसन के जड़ी मैं 40-50 हज़ार करोड़ रुपये डबल करके 1 लाख करोड़ रुपया ला के कर्जे नू इहदा ट्रेंड नू रिवर्स करके लोग जड़े 55 हज़ार करोड़ रुपये इनडायरेक्ट टैक्स दिंदे आ इहदा रोड मैप अज तक किहने दित्ता जी ये फोटो स्टैट दियां दुकानां ते खड़ के अज नवजोत सिंह सिद्धू की कॉपी मार दिया है इन्हां नू शर्म आउणी चाहीदी है सिद्धू ने सत्ता नहीं हंडाई सिद्धू ने हमेशा पंजाब दे लोकां दी गल कीती मुद्दियां दी गल कीती मुद्दियां दे उत्ते ही खड़ा सिद्धू ते इन्ना गिर गए ये इन्ने शर्मसार हो गए कि अज 40 साल हो गए मेरे माँ प्यो नू मरे ये मेरी माँ नू कबरां चों कढ लिया सियासत करन नू थू है थू मैं कहना नवजोत सिंह सिद्धू कदे इन्ना नहीं सी गिरिया ते ना ही नवजोत सिंह सिद्धू अपनी मां नू इस किचड़ च सिटूगा किचड़ नू धोण दी अपेक्षा तो नवजोत सिद्धू किचड़ तो बहुत दूर रहा और यह भी किचड़ ही है इहदा मूंह भी काला है याद रखियो जदों जेतली नू लैके इहने बंब पाटिया सी इहदी दाढ़ी दूड़ी मच गई सी ते काला हो गया ही मूंह इहदा काला ते उह काला मूंह लैके लड़े सी इलैक्शन इह काले मूंह वाला बंदा इह दो नंबर बंदा ये दुखी आदमी ललकने मारते शहर च पुछो माता चांद कौर किने मारी पुछो शबील दे पिछे खड़ के गोलियां की तो चलवाइया संतां दे उत्ते पुछो इनू गुगनेजे दा मर्डर किने कीता किने दौर छोया ये अमन मान दी गल करनगे बदमाश गुंडे सिरे दे बनारसी ठग एक मिनट काका मैनू पूरी कर दे गल अभी ਸਿਰੇ ਦੇ ਬਨਾਰਸੀ ਠੱਗ ਮੈਂ ਕਹਿੰਦਾ ਚਾਹੇ ਪੰਜਾਬ ਦੀ ਰੀਹੈਬਿਲਿਟੇਸ਼ਨ ਦਾ ਸਭ ਤੋਂ ਵੱਡਾ ਏਜੰਡਾ ਲੋਕਾਂ ਦੀ ਤਾਕਤ ਲੋਕਾਂ ਨੂੰ ਵਾਪਸ ਦੇਣੀ ਦੀ ਪਾਵਰ ਆਫ ਦ ਪੀਪਲ ਮਸਟ ਰਿਟਰਨ ਟੂ ਦ ਪੀਪਲ ਇਹਨਾਂ ਨੇ ਇੱਕ ਹੀ ਬੰਦੇ ਆਪਣੇ ਪਰਿਵਾਰ ਦੇ ਮੰਤਰੀ ਬਣਾ ਲਏ ਇਹਦੀ ਕੀ ਕੁਆਲੀਫਿਕੇਸ਼ਨ ਸੀ ਇਹਦੀ ਕੀ ਕੁਆਲੀਫਿਕੇਸ਼ਨ ਸੀ ਵੀ 4-4 ਵਾਰ ਦੇ ਜਿੱਤੇ ਹੋਏ MLA ਘਰੇ ਬਹਾਤੇ ਇਹਦੀ ਕੀ ਕੁਆਲੀਫਿਕੇਸ਼ਨ ਸੀ ਵੀ ਬ੍ਰਹਮਪੁਰੇ ਵਰਗੇ ਬੰਦੇ 3-3, 4-4 ਵਾਰ ਜਿੱਤੇ ਹੋਏ MLA ਉਹ ਘਰੇ ਬਹਾਤੇ ਇਹਦੀ ਕੁਆਲੀਫਿਕੇਸ਼ਨ ਇੱਕੋ ਹੀ ਆ ਗੰਨੇ ਤੋਂ ਗੰਢੇਰੀ ਮਿੱਠੀ ਗੁੜ ਤੋਂ ਮਿੱਠਾ ਰਾਲਾ ਭਾਈ ਤੋਂ ਭਤੀਜਾ ਪਿਆਰਾ ਸਭ ਤੋਂ ਪਿਆਰਾ ਸਾਲਾ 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 ਇਹਨੂੰ ਸਾਲੇ ਹੋਣ ਦਾ ਫਾਇਦਾ ਮਿਲਿਆ ਇਹ ਸਾਲੇ ਹਾਰ ਹੈ ਇਹ ਸਾਲਾ ਹੈ ਸੁਖਵੀਰ ਦਾ ਗੰਦ ਬੋਲਦਾ ਗੰਦ ਪਾਉਂਦਾ ਬਦਮਾਸ਼ੀਆਂ ਕਰਦਾ ਇਹਨੂੰ ਕਹਿ 17 ਸਾਲ ਨਵਜੋਤ ਸਿੰਘ ਸਿੱਧੂ ਰਾਜਨੀਤੀ ਚ ਰਿਹਾ ਵੇ ਜੇ ਕਹਿੰਦੇ ਪਰਚਾ ਪਵਾਇਆ ਦੱਸ ਜੇ ਨਵਜੋਤ ਸਿੰਘ ਸਿੱਧੂ ਦੀ ਖੱਡ ਚੱਲਦੀ ਹੋਵੇ ਰੇਤੇ ਦੀ ਤੇ ਦੱਸ ਜੇ ਨਵਜੋਤ ਸਿੰਘ ਸਿੱਧੂ ਦਾ ਇੱਕ ਬਿਜ਼ਨਸ ਹੋਵੇ ਤੇ ਦੱਸ ਤੇ ਜੇ ਨਵਜੋਤ ਸਿੰਘ ਸਿੱਧੂ ਨੇ ਸ਼ਰਾਬ ਵੇਚੀ ਹੋਵੇ ਤੇ ਦੱਸ ਤੇ ਜੇ ਨਵਜੋਤ ਸਿੰਘ ਸਿੱਧੂ ਦਾ ਪੁੱਤ ਨਵਜੋਤ ਸਿੰਘ ਸਿੱਧੂ ਦੀ ਘਰ ਵਾਲੀ ਉਹਦਾ ਕੋਈ ਬਿਜ਼ਨਸ ਹੋਵੇ ਤੇ ਦੱਸ ਹੋਏ ਚੋਰਾ ਦੱਸ ਹੋਏ ਤਸਕਰਾ ਦੱਸ ਹੋਏ ਕਾਲੇ ਮਾਲੇ ਵਾਲਾ ਤੂੰ ਤੇ ਤੇਰੇ ਚੋਰ ਸਾਥੀ ਇਹ ਇਕੱਠੇ ਹੋਏ ਆ ਇਹਨਾਂ ਨੂੰ ਫਿਕਰ ਹੈ ਡਰ ਬੋਲਦਾ ਇਹਨਾਂ ਦੇ ਅੰਦਰ ਡਰ ਡਰ ਕਿਸ ਚੀਜ਼ ਦਾ ਡਰ ਕਿ ਸਿੱਧੂ ਇੱਕ ਰੋਡ ਮੈਪ ਦਿੰਦਾ ਸਿੱਧੂ ਬਦਲੂਗਾ ਸਿੱਧੂ ਬਦਲਾਵ ਲਿਆਊ ਤੇ ਇਸ ਕਰਕੇ ਇਹ ਚੂ ਸਰਵੇ ਇਹ ਤੂੰ ਤਾਂ ਇਹ ਬਿਲੋ ਦ ਬੈਲਟ ਵਾਰ ਹੈ ਉਹ ਜੋ ਤੇਰਾ ਹੈ ਉਹ ਤੇ ਸਾਹਮਣੇ ਹੈ ਮੈਂ ਕਹਿੰਦਾ ਮਾਸਟਰ ਤਾਰਾ ਸਿੰਘ ਤੋਂ ਲੈ ਕੇ ਗੁਦੜੀ ਵਾਲੇ ਬਾਬਾ ਜੀ ਤੋਂ ਲੈ ਕੇ ਫੇਰੂਮਾਨ ਸਾਹਿਬ ਤੋਂ ਲੈ ਕੇ ਜਾਓ ਗਿਣੋ ਕਿੰਨੇ ਪ੍ਰਧਾਨ ਹੋਏ ਅਕਾਲੀ ਦਲ ਦੇ ਜੇ ਉਹਨਾਂ ਕੋਲ ਇਹਨਾਂ ਦੀ 1% ਸੰਪਤੀ ਹੋਵੇ ਤੇ ਮੈਂ ਟੰਗਾ ਥੱਲੋਂ ਲੰਘ ਜੂਗਾ ਕੈਪਟਨ ਸਾਹਿਬ ਕਹਿੰਦੇ ਜਿੱਤਣ ਨਹੀਂ ਦਿਆਂਗਾ ਤੁਹਾਨੂੰ ਉਹ ਮੈਂ ਕਿਹਾ ਕੈਪਟਨ ਸਾਹਿਬ ਆਪਦੀਆਂ 4 ਜ਼ਮਾਨਤਾਂ ਜ਼ਬਤ ਕਰਾ ਕੇ
ਮੈਨੂੰ ਕਹਿੰਦਾ ਤੇ ਉਹਨੂੰ ਕਹ ਉਹਨੂੰ ਕਹ ਕੈਪਟਨ ਨੂੰ ਕਹ ਕਹ ਛੱਡ ਪਟਿਆਲਾ ਹੋਇਆ ਇੱਥੇ ਅੱਛਾ ਆ ਨਾ ਅੰਮ੍ਰਿਤਸਰ ਸਰ ਨੇ ਆਵਾਜ਼ ਸੁਣੀ ਸੀ ਆਏ ਨਾ ਤੁਹਾਡਾ ਸਿਰਸਾ ਦੂਜੀ ਗੱਲ ਦੂਜੀ ਗੱਲ ਇਹਨੂੰ ਕਹ ਬੰਦੇ ਬਣ ਕੇ ਲੜੋ ਜ਼ਮੀਰ ਰੱਖ ਕੇ ਲੜੋ ਤੁਹਾਡੇ ਪੱਲੇ ਹੈ ਨਹੀਂ ਇਹ ਹਰਾਮ ਤੇ ਇਮਾਨ ਦੀ ਲੜਾਈ ਚ ਹੱਕ ਹਲਾਲ ਜਿੱਤੇਗਾ ਹਾਂ ਮਸ਼ੀਨਾਂ ਮਸ਼ੀਨਾਂ ਲਾ ਲਈਆਂ ਗੱਲ ਵੱਖਰੀ ਹੈ ਜਿਹੜੇ ਕਾਰਨ ਲੱਗ ਗਿਆ ਜੀ ਤੁਹਾਡੇ ਤੇ ਉੱਤੇ ਕੀ ਕਹਿਣਾ ਚਾਹੁੰਦੇ ਹੋ ਮੈਂ ਕਹਿੰਦਾ ਮੇਰੇ ਤੇ ਜਿਹੜੇ ਤਾਂਥ ਲੱਗੇ ਨੂੰ ਪ੍ਰੂਵ ਕਰਨ ਇਹਨਾਂ ਦਾ ਪਿਓ ਪ੍ਰੂਵ ਕਰੂ ਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਆਪਦੀ ਨੇਕ ਮਾਂ 40 ਸਾਲ ਪਹਿਲਾਂ ਗੁਜ਼ਰੀ 35 ਸਾਲ ਉਹਨੂੰ ਗਵਾਹੀ ਲੈ ਲਿਆਵਾਂ ਤੁਹਾਡੇ ਕੋਲ ਮੈਂ ਇਹਨਾਂ ਸਭ ਛੋਟੀਆਂ ਓਛੀਆਂ ਰਾਜਨੀਤੀਆਂ ਤੋਂ ਉੱਤੇ ਉੱਠਦਾ ਔਰ ਮੈਂ ਕਹਿੰਦਾ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਅੱਜ ਇੱਕ ਰੋਡ ਮੈਪ ਚਾਹੀਦਾ ਜਿੱਤਣ ਦਾ ਰਾਹੁਲ ਜੀ ਨੇ ਆ ਕੇ ਇੱਥੇ ਅਨਾਊਂਸ ਕੀਤਾ ਕਿ ਅਸੀਂ ਮੁੱਖ ਮੰਤਰੀ ਕੈਂਡੀਡੇਟ ਅਨਾਊਂਸ ਕਰਾਂਗੇ ਇਹਨਾਂ ਨੂੰ ਦੰਦਲ ਪਈ ਆ ਉਦੋਂ ਤੁਹਾਡਾ ਨਾਮ ਆ ਰਿਹਾ ਜੀ ਇਹ ਰਾਤ ਨੂੰ 12:30 ਵਜੇ ਮੈਨੂੰ ਇੱਕ ਬੰਦੇ ਨੇ ਦੱਸਿਆ ਇਹ ਰਾਤ ਨੂੰ ਸਿੱਧੂ ਸਿੱਧੂ ਕਰਦੇ ਹੁੰਦੇ ਆ ਸਿੱਧੂ ਤਗੜਾ ਬੰਦਾ ਲੀਡਰ ਤਰਨ ਤਾਰਨ ਦਾ ਕਹਿੰਦਾ ਬਣ ਵੀ ਸਕਦਾ ਕਹਿੰਦਾ ਜੇ ਬਣ ਗਿਆ ਆਪਣੀ ਤਾਂ ਇਹੀ ਤਾਂ ਇਹੀ ਡਰੀ ਜਾਂਦੇ ਨਵਜੋਤ ਸਿੰਘ ਸਿੱਧੂ ਦੇ ਉੱਤੇ ਇੱਕ ਦਾਗ ਲੱਗਾ ਹੁੰਦਾ ਨਾ ਤੇ ਠੋਕ ਦਿੰਦੇ ਮੈਨੂੰ ਜੇ ਨਵਜੋਤ ਸਿੰਘ ਸਿੱਧੂ ਦੀ 5 ਹਰਾਮ ਦੀ ਹੁੰਦੀ ਨਾ ਇਹ ਕਰ ਦਿੰਦੇ ਮੈਨੂੰ ਦੱਸੋ ਕੋਈ ਇੱਕ ਬੰਦਾ ਜਿਹਨੇ ਪੱਲਿਓ 1.5 ਕਰੋੜ ਰੁਪਇਆ ਚੈੱਕ ਕੱਟ ਕੇ ਦਿੱਤਾ ਹੋਵੇ ਅੰਮ੍ਰਿਤਸਰ ਜਿਹਨੇ 40-40 ਲੱਖ ਰੁਪਈਏ ਜਾ ਕੇ ਕਿਸਾਨ ਵੀਰਾਂ ਨੂੰ ਦਿੱਤੇ ਹੋਣ ਆਪਦੀ ਕਮਾਈ ਅੱਜ ਮੇਰੇ ਕੋਲ ਨਹੀਂ ਹੈ ਫਿਰ ਵੀ ਕੀ ਹੋ ਗਿਆ ਇਹਨਾਂ ਨੂੰ ਚਿਹਰਾ ਬਣਦਾ ਹੈ ਮੇਰਾ ਆਵਾਜ਼ 'ਚ ਦਮ ਹੈ ਤੇ ਗਿੱਦੜਾਂ ਦਾ ਯਾਰੋ ਗਰੋਹ ਚੱਲਿਆ ਕਹਿੰਦੇ ਸ਼ੇਰ ਮਾਰਨਾ ਤੁਹਾਡਾ ਨਾਮ ਆ ਰਿਹਾ ਲੱਖ ਰੁਪਈਏ ਟੈਕਸ ਦਿੱਤਾ ਜਾਓ ਭਰੋ ਦੇਖੋ ਤੇਰਾ ਚਾਚਾ ਪਟਿਆਲੇ ਵਾਲਾ ਚਾਚੂ ਤੇਰਾ ਚਾਚੂ ਉਹਦੇ ਨਾਲ ਡਰ ਜਾਂਦੇ ਓਦਾਂ ਹੀ ਬੀਜੇਪੀ ਦੇ ਤੋਂ ਡਰਦੇ ਆ ਠੀਕ ਹੈ ਕਿ ਨਹੀਂ ਜਿੱਦਾਂ ਕਰਤਾਰਪੁਰ ਦੇ ਵੇਲੇ ਇਹ ਖਿਲਾਫ ਖੜੇ ਸੀ ਅੱਜ ਵੀ ਇਹ ਸਾਰਾ ਚੋਰ ਚੱਕਾ ਡਾਕੂ ਸਾਰਾ ਇਕੱਠਾ ਹੋ ਕੇ ਇਹ ਸਿੱਧੂ ਨੂੰ ਢਾਉਣ ਨੂੰ ਲੱਗਿਆ ਉਹ ਢਾ ਲਓ ਸਿੱਧੂ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਸਿੱਧੂ ਵਿਚਾਰਧਾਰਾ ਹੈ ਇਹ ਹੋ ਕੇ ਰਹੇਗਾ ਤੁਹਾਡਾ ਇਹ ਮਾਫੀਆ ਡਿੱਗ ਕੇ ਰਹੇਗਾ ਤੁਹਾਡੀ ਇਹ ਚੋਰ ਗੁਜ਼ਾਰੀ ਖਤਮ ਹੋ ਕੇ ਰਹੇਗੀ ਤੁਹਾਡੀ ਇਹ ਪਰਚੇਬਾਜ਼ੀ ਸ਼ਹਿਰ ਨੇ ਚੱਲਣ ਨਹੀਂ ਦੇਣੀ ਤੁਸੀਂ ਉਹ ਬੰਦੇ ਹੋ ਜਿਨ੍ਹਾਂ ਨੇ ਪੰਜਾਬ ਨੂੰ ਦੱਬ ਕੇ ਕੁੱਟਿਆ ਅਤੇ ਰੱਜ ਕੇ ਲੁੱਟਿਆ ਜ਼ਮੀਨਾਂ ਤੁਸੀਂ ਖਾ ਕੇ ਗਿਰਵੀ ਰੱਖਣ ਵਾਲੇ ਪੰਜਾਬ ਨੂੰ ਤੁਸੀਂ ਇੱਕ ਇਮਾਨ ਧਾਰਨ ਕਰਨ ਵਾਲੇ ਸਿੱਖ ਨੂੰ ਨੀਵਾਂ ਕਰਨ ਦੀ ਕੋਈ ਕਰਦੇ ਹੋਏ ਸਿੱਧੂ ਸਾਹਿਬ ਜਿਹੜੀ ਕੱਲ੍ਹ ਸਿੱਧੂ ਸਾਹਿਬ